ਕਿ ਕੋਈ ਵੀ ਫਸਲ ਚੰਗੀ ਤਰ੍ਹਾਂ ਸਿਰੇ ਨਹੀਂ ਲੱਗੀ। ਪਹਿਲਾਂ ਨਰਮੇ ਨੇ ਸੁੰਡੀ ਖਾ ਗਈ, ਬੁਰੇ ਹਾਲ ਕਰ ਦਿੱਤੇ। ਮੂੰਗਫਲੀ ਦੇ ਉੱਤੇ 3-4 ਮੀਂਹ ਪੈ ਗਏ। ਟਰਾਲੀ ਤਾਂ ਭਰੀ ਪਈ ਆ, ਪਰ ਇਹ ਲਗਭਗ ਹੋਊਗੀ 3 ਕਿੱਲਿਆਂ ਦੇ ਕਰੀਬ, ਇਹ ਵੀ ਖਰਾਬ ਹੋਊਗੀ। ਅਤੇ ਅੱਗੇ ਜਿਹੜਾ ਪੀਨਟ ਮਸਾਲਾ ਬਣ ਕੇ ਨਿਕਲ ਗਿਆ, ਉਹ ਸਾਡਾ ਕਿਆ ਭੰਮਿਆ ਬਣ ਗਿਆ। ਮਿੱਟੀ ਬਹੁਤ ਆ ਨਾ, ਕਿਆ ਕੱਟਿਆ 3 ਸੀ। ਚਲ ਦੂਜੀ ਟਰਾਲੀ 'ਚ ਇਹਦੇ 'ਚ ਵੀ ਬੁਰਾ ਹਾਲ। ਪਹਿਲਾਂ ਤਾਂ ਘਰੇ ਸੁਕਾਈ ਰੱਖੀ ਇੱਥੇ, ਅਤੇ ਨੀਰੇ ਵਾਲੇ ਭਰਾਵਾਂ ਦਾ ਫੋਨ ਆਉਂਦਾ, ਨੀਰਾ ਕਿਸੇ ਕੰਮ ਦਾ ਨਹੀਂ ਰਿਹਾ। ਨੀਰਾ ਮੀਂਹ ਤੋਂ ਫਿਰ ਪਹਿਲਾਂ ਪੱਟੀ ਗਈ, ਨੀਰਾ ਸਾਰਾ ਹੋ ਗਿਆ ਖਰਾਬ। ਆਹ ਮਿੱਟੀ ਵੀ ਉਹ 'ਚ ਨਿਕਲੀ ਆ, ਜਿਹੜੀ ਥੱਲੇ ਪੇੜ ਹੁੰਜਾ ਸੀ। ਬੁਰੇ ਹਾਲ ਹੋ ਗਿਆ, ਬਹੁਤ ਮੱਥਾ ਖਪਾਈ ਹੋਈ ਆ ਮੀਂਹ ਦਾ ਕਰਕੇ। 3-4 ਮੀਂਹ ਆ ਗਏ ਅਤੇ ਬਸ ਲਗਾਤਾਰ ਇਸੇ 'ਚ ਉਲਝੇ ਰਹੇ। ਸਾਡੇ ਥੱਲ ਲੈਂਦੇ ਸੀ, ਥੱਲ ਕੇ ਆ ਜਾਂਦੇ ਸੀ, ਫਿਰ ਮੀਂਹ ਆ ਜਾਂਦਾ ਸੀਗਾ, ਫਿਰ ਬੁਰਾ ਹਾਲ ਹੋ ਜਾਂਦਾ ਸੀਗਾ। ਦੇਖੋ ਹੁਣ ਰੇਟ ਰੂਟ ਕਿਵੇਂ ਲੱਗਦਾ। ਵੈਸੇ ਤਾਂ ਹੈਗਾ 5,000 ਦੇ ਕਰੀਬ ਰੇਟ ਮੂੰਗਫਲੀ ਦਾ, ਬਾਕੀ ਹੋਵੇ ਨਿਬੜੇ ਤੋਂ ਪਤਾ ਲੱਗੂਗਾ ਵੀ ਕਿੱਥੇ ਜਾ ਕੇ ਖੜਦਾ ਕੰਮ। ਪਰ ਕੁੱਲ ਮਿਲਾ ਕੇ ਐਤਕੀ ਮੰਦਾ ਹੀ ਸੀਗਾ। ਝੋਨੇ ਵਾਲੇ ਵੀ ਕਾਫੀ ਵੀਰਾਂ ਦੇ ਫੋਨ ਆਈ ਜਾਂਦੇ, ਕਹਿੰਦੇ ਝੋਨਾ ਸਾਡਾ ਹੋ ਗਿਆ ਖਰਾਬ ਬੀਜ ਮਾੜਿਆਂ ਦਾ ਕਰਕੇ, ਅਤੇ ਸਾਰੀ ਫਸਲ 'ਤੇ ਮਾਰ ਐਤਕੀ। ਇਹ ਤਾਂ ਬਾਹਲੇ ਯਾਰੀ 'ਚ ਨਿਕਲੂ ਹੈ ਨਾ ਕੰਮ, ਮਿੱਟੀ ਮੁੱਟੀ ਜਿਵੇਂ। ਦੇਖੋ ਹੋਰ ਭੂਰ ਕੇ ਚੱਲੂਗਾ ਕੰਮ। ਇਹ ਮੂੰਗਫਲੀ ਆ ਬਾਈ ਤੇਲ ਵਾਲੀ, ਜਿਹਨੂੰ ਕਹਿੰਦੇ 37 ਨੰਬਰ, ਖਾਣ ਵਾਲੀ ਹੁੰਦੀ ਆ 10 ਨੰਬਰ। ਅਤੇ ਬਹੁਤ ਵੀਰਾਂ ਦੇ ਫੋਨ ਆਏ ਸੀ ਬਾਈ ਮੂੰਗਫਲੀ ਦੇ ਦਿਓ, ਮੂੰਗਫਲੀ ਦੇ ਦਿਓ, ਪਰ ਇਹ ਤੁਹਾਨੂੰ ਪਤਾ ਵੀ ਤੇਲ ਵਾਲੀ ਮੂੰਗਫਲੀ ਆ, ਇਹ ਖਾਣ ਵਾਲੀ ਨਹੀਂ ਹੈਗੀ। ਇਹਦਾ 2-4 ਦਾਣੇ ਖਾ ਲਓਗੇ ਤੁਸੀਂ, ਖੰਘ ਹੀ ਖੰਘ ਆਈ ਜਾਂਦੀ, ਬੁਰਾ ਹਾਲ ਕਰ ਦਿੰਦੀ ਆ, ਤਾਂ ਮੂੰਹ 'ਚ ਪਾਉਣੀ ਵੀ ਮਾੜੀ ਆ। ਖਾਣਾ ਪਾ ਮੈਂ ਖਾਧੀ ਸੀ ਹੈਂ, ਖਾਧੀ ਨਹੀਂ, ਆਹ 2 ਜਣਿਆਂ ਨੇ ਖਾਧੀ ਆ, ਬਾਪੂ ਨੇ ਵੀ ਖਾਧੀ ਸੀ, ਬਾਪੂ ਨੇ ਵੀ ਖਾਧੀ ਸੀ, ਉਹ ਵੀ ਆ ਤਾਂ ਮੈਂ ਭੁੰਨ ਕੇ, ਅਤੇ ਮੈਂ ਕਿਹਾ ਚੱਲ ਭੁੰਨ ਕੇ ਖਾਂਦੇ ਹਾਂ, ਭੁੰਨ ਕੇ 2 ਹੀ ਦਾਣੇ ਖਾਧੇ ਸੀਗੇ, ਖੰਘ ਹੀ ਨਹੀਂ ਹਟੀ। ਇਹ ਵੀ ਆ ਤਾਂ 100 ਰੁਪਇਆ ਲਾ ਗਿਆ ਦਵਾਈ 'ਤੇ 4 ਦਾਣੇ ਖਾਣ ਪਿੱਛੇ। ਬਾਕੀ ਬਾਈ ਪੂਰਾ ਦੱਸਾਂਗੇ ਡਿਟੇਲ ਦੇ ਵਿੱਚ ਕੀ ਨਿਬੜਿਆ, ਕਿੰਨਾ ਕੁ ਝਾੜ ਹੋਊ ਟਰਾਲੀ ਦੇ ਵਿੱਚ, ਕਿੰਨੀ ਕਹਿੰਦੇ ਕਾਲੇ ਪੈ ਜਾਂਦੇ ਹੋਈ। ਚਲੋ ਜਦੋਂ ਤੁਲ ਗਈ ਉਦੋਂ ਬਾਅਦ ਦੱਸਾਂਗੇ ਵੀ ਕੀ ਰਿਹਾ ਐਕਸਪੀਰੀਅੰਸ, ਇਹਦਾ ਪਹਿਲੀ ਵਾਰ ਲਾਈ ਸੀ ਐਤਕੀ, ਫਿਰ ਪਤਾ ਲੱਗੂ ਇਹਦਾ ਕੀ ਨਿਬੜਦਾ। ਹੋਰ ਐਤਕੀ ਤਾਂ ਸਹੀ ਗੱਲ ਆ, ਐਤਕੀ ਤਾਂ ਭੜਾ ਹਾਲ ਕਰਤਾ। ਆ ਸਾਰੇ ਵਿਹੜੇ 'ਚ ਉੱਥੋਂ ਤੱਕ ਪਈ ਸੀ, ਕੁਛ ਤਾਂ ਚੱਕ ਲਿਆਉਂਦੀ ਸੀ, ਆ ਖਿਲਰੀ ਹਜੇ ਵੀ ਨਹੀਂ ਸਾਫ਼ ਸਫਾਈ ਹੋਈ, ਹੁਣ ਇਹਨੂੰ ਨਿਬੇੜ ਕੇ ਫਿਰ ਹੀ ਕਰਾਂਗੇ ਸਾਫ਼ 'ਚ।